नमस्कार दोस्तों, रुपेश बांसल आरबी लाइव मीडिया में आपका स्वागत कर रहा हूँ। फाजिलका से सालासर धाम के लिए रवाना हुई सबसे बड़ी पैदल यात्रा की महाकवरेज आपको दिखा रहा हूँ। श्री बालाजी पैदल यात्रा संघ फाजिलका द्वारा यह यात्रा फाजिलका से सालासर धाम के लिए ले जाई गई थी। देखिए यात्री किस तरह से खुशी से झूम रहे हैं, नाच रहे हैं। 15 किलोमीटर का सफर रह गया है, सालासर के नजदीक पहुंच चुके हैं यात्री। बाबा जी का जय घोष लगा रहे हैं, देखिए कितनी खुशी है इनमें। आरबी लाइव मीडिया पर आपको लाइव दिखा रहा हूँ, बने रहे हमारे साथ। इस यात्रा की लाइव कवरेज हमको संजय सहदेवा जी द्वारा भेजी जा रही है, उनके साथ साजन गोकलानी जो कि सरहद केसरी के पत्रकार है, वो भी लगातार हमें कवरेज भेज रहे हैं। आरबी लाइव मीडिया पर यह कवरेज आपको दिखाई जा रही है, बने रहे हमारे साथ। हमारे चैनल को सब्सक्राइब करना न भूलें। आपको जानकारी दे रहे हैं संजय सहदेवा। जय श्री राम, जय श्री बालाजी। दोस्तों असि अज सालासर दे बहुत नेड़े पहुंच चुके हैं। सालासर सिर्फ इतों 15 किलोमीटर दूर है। साडे यात्री जो कि पैदल चल के आ रहे ने, रात नूं साडा स्टे भिजरी सी, झूमते हुए जमांदे हुए डांस करते हुए बाबा जी दे घर जा रहे ने, बाबा जी दे दर्शन करन, बाला जी दे कोल आशीर्वाद लैन। साडे गुड मॉर्निंग क्लब दे मेंबर डांस करके साडे सेवादार साडे नाल ने, पानी जी सेवा कर रहे, साडे श्याम लाल जी, साडे भरा जी दीपक जी बहुत सेवा कर रहे ने, बहुत बहुत धन्यवादी असि इन्हां दे, बहुत सेवा करते ने साडी। जय श्री बाला जी। साडे गुड मॉर्निंग क्लब दे मेंबर जो कि बाला जी दे जकार ला के बाला जी दे घर पहुंच चुके ने, बाला जी तो 15 किलोमीटर दूर मालसी दे अंदर पहुंच चुके ने। साडे दीपक जी, साडे नरुला साहब, साडे श्याम लाल जी बहुत सेवा कर रहे ने साडी, पानी दी, चाह दी, ठंडे दी। रस्ते च सानू सेब फ्रूट संतरे बहुत सेवा कर रहे ने। साडे ताका जी पहुंच चुके ने, साडे इशांत बागला जी जो कि पैदल जा रहे ने साडे नाल। जय श्री राम, जय श्री बाला जी। सारे दोस्तों नू मिलने हैं तानू मालसी च, ते चाह दी सेवा है उत्थे। जय श्री राम, जय श्री बाला जी। दोस्तों जय श्री राम, जय श्री बाला जी। दोस्तों फाजिलका तो 7 मार्च नू जो कि ये बाला जी ध्वजा लैके साडे फाजिलका दे यात्री निकले सी, हुण सिर्फ सालासर तो 15 किलोमीटर दूर मालसी विच ध्वजा रुकी हुई है और बाबा जी दी नगरी दे नेड़े पहुंच चुके हैं। सिर्फ 15 किलोमीटर दूर अज साडे प्रधान जी विनोद कुमार जी, साडे भूषण मक्कड़ जी, साडे कोई साथियों की अज वारी सी जो कि ध्वजा लैके चल रहे ने। साडे अजय जी अबोर तो ध्वजा नूं दिखांदे होए बाला जी दे दर्शन कराते हुए। असी प्रधान जी को 2 शब्द पुछांगे, तानू ये यात्रा लिया के 22 साल हो गए यात्रा लियांदियां नूं, तानू किहजा आनंद महसूस हुंदा है यात्रियां नाल बाला जी दे दर्शन करके। साडे भूषण मक्कर जी, साडे प्रधान जी, साडे हरीश शर्मा जी अंकल कुछ 2 शब्द कहणगे साडे प्रधान जी। जय श्री राम, जय श्री बाला जी। यात्रा बड़ी अच्छी चल रही है, कल बाबा जी की कृपा नाल असी मत्था टेक लांगे सालासर। मकसद एक ही है भी सारे भगतां दे बाला जी की कृपा बनी रहे। 22 साल हो गए अज इस तरह ही कृपा बनी रहे, आए साल असी आंदे रहिए, सारयां दे बाला जी की कृपा बनी रहे। जय श्री राम, जय श्री बाला। ये साडे विनोद कुमार जी प्रधान जो कि 22 साल तो पैदल आ रहे ने और इस संघ नू संभाल रहे ने और साडे यात्रियों संभाल रहे ने। बाला जी इन्हां दे मेहर करन, इन्हां दी मनोकामना पूर्ण करन। हुण भूषण मक्कर जी, साडे कैशियर साहब, कैश दी कोई कमी नहीं आन दिंदे, बाला जी दी भरपूर कृपा है इस संघ दे उपर। 2 शब्द कहणगे साडे भूषण मक्कर जी। जय श्री राम, जय श्री बाला जी। सारे भक्तां नू जय श्री राम। ਸਾਡੇ ਤੇ ਬਾਬਾ ਜੀ ਦੀ ਅਰਦਾਸ ਹੈ ਵੀ ਯਾਤਰਾ ਨਿਰਵਿਘਨ ਸਮਾਪਤ ਹੋਵੇ, ਸਾਰੇ ਯਾਤਰੀ ਸੁੱਖ ਸ਼ਾਂਤੀ ਦੇ ਘਰੇ ਪਹੁੰਚਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਹ ਸੀ ਸਾਡੇ ਭੂਸ਼ਣ ਮੱਕੜ ਜੀ ਜੋ ਕਿ ਸਾਡੇ ਸੰਘ ਦੇ ਕੈਸ਼ੀਅਰ ਹਨ। ਹੁਣ ਸਾਡੇ ਰਿੰਕੂ ਜੀ ਦੋ ਸ਼ਬਦ ਕਹਿਣਗੇ। ਜੈ ਸ਼੍ਰੀ ਰਾਮ। ਸਾਡੇ ਰਿੰਕੂ ਜੀ, ਸਾਡੇ ਚਿਮਨ ਲਾਲ ਜੀ ਸ਼ਰਮਾ ਦੋ ਸ਼ਬਦ ਕਹਿਣਗੇ। ਇਹ ਯਾਤਰਾ ਸਿਰਫ 15 ਕਿਲੋਮੀਟਰ ਦੀ ਦੂਰੀ 'ਤੇ ਸਾਲਾਸਰ ਦਰਬਾਰ ਰਹਿ ਗਿਆ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਆਹ ਯਾਤਰਾ ਜੇ ਇੱਕ ਵਾਰੀ ਇਹਦੇ ਨਾਲ ਕੋਈ ਚਲਾ ਜਾਵੇ ਬਸ ਐਂ ਹੋ ਜਾਂਦਾ ਕਿ ਬਸ ਕਦੋਂ ਅਗਲਾ ਸਾਲ ਆਵੇ ਅਤੇ ਅਗਲੇ ਸਾਲ ਵੀ ਅਸੀਂ ਚੱਲੀਏ। ਇੱਥੇ ਇੰਨਾ ਜੋਸ਼ ਹੋ ਜਾਂਦਾ ਕਿ ਹਰ ਯਾਤਰੀ ਆਪਣੇ ਨਾਲ ਇੱਕ ਦੋ ਨਾਲ ਲੈ ਕੇ ਆਉਣ ਨੂੰ ਉਤਸ਼ਾਹਿਤ ਹੁੰਦੇ ਆ ਕਿ ਅਸੀਂ ਕਿਵੇਂ ਕਿ ਨਾ ਕਿਵੇਂ ਸਾਲਾ ਸਰ ਫਾਜ਼ਿਲਕਾ ਤੋਂ ਲੈ ਕੇ ਚੱਲੀਏ, ਹੋਰ ਯਾਤਰੀਆਂ ਨੂੰ ਇਕੱਠੇ ਕਰੀਏ ਅਤੇ ਅਸੀਂ ਵੀ ਹਰ ਸਾਲ ਆਈਏ। ਜੈ ਸ਼੍ਰੀ ਬਾਲਾ ਜੀ। ਜੈ ਸ਼੍ਰੀ। ਇਹ ਸੀ ਸਾਡੇ ਚਿਮਨ ਲਾਲ ਜੀ ਸ਼ਰਮਾ ਜੋ ਕਿ ਪੰਡਿਤ ਦਾ ਕੰਮ ਸੰਭਾਲਦੇ ਨੇ। ਹੁਣ ਸਾਡੇ ਕਾਲੀ ਕਾਲਦਾ ਜੀ ਅਤੇ ਵਿਪਨ ਕੁਮਾਰ ਜੀ ਗੋਇਲ ਜੋ ਕਿ ਸਾਡੇ ਨਾਲ ਪੈਦਲ ਫਾਜ਼ਿਲਕਾ ਤੋਂ 7 ਮਾਰਚ ਨੂੰ ਪੈਦਲ ਚੱਲੇ ਸੀ। ਅੱਜ 17 ਤਰੀਕ ਹੋ ਗਈ ਹੈ। 10 ਦਿਨ ਆਪਣੇ ਘਰ ਤੋਂ ਇੱਥੇ ਫਾਜ਼ਿਲਕਾ ਤੋਂ ਚੱਲ ਕੇ ਸਾਲਾਸਰ ਪੈਦਲ ਆ ਰਹੇ ਨੇ। ਕੋਈ ਅਨੁਭਵ ਦੱਸੋ, ਤੁਹਾਨੂੰ ਬਹੁਤ ਸਾਲ ਹੋ ਗਏ ਨੇ ਸਾਡੇ ਨਾਲ ਪੈਦਲ ਯਾਤਰਾ ਆਉਂਦੇ ਹੋਏ। ਜੈ ਸ਼੍ਰੀ ਬਾਲਾ ਜੀ। ਜਿੰਨੇ ਵੀ ਭਗਤ ਹੈ, ਪਹਿਲੀ ਤਾਂ ਇਹ ਹੈ ਵੀ ਸਾਰੇ ਬਾਲਾ ਜੀ ਦੀ ਕਿਰਪਾ, ਸਭ ਦੀ ਮਨੋਕਾਮਨਾ ਪੂਰੀ ਹੋਵੇ, ਸਾਰੇ ਖੁਸ਼ੀ ਖੁਸ਼ੀ ਗੜ ਜਾਣ, ਜੋ ਮੰਨਤਾਂ ਮੰਗਣ ਬਾਲਾ ਜੀ ਉਹਨਾਂ ਦੀ ਸਬਦੀ ਪੂਰੀ ਕਰੇ। ਜਿਹੜਾ ਵੀ ਸੱਚੇ ਮਨੋ ਸੱਚੇ ਦਿਲੋਂ, ਉਹ ਕਹਿੰਦੇ ਨੀਅਤ ਦੇ ਨਾਲ ਫਲ ਲੱਗਦੇ ਨੇ। ਜਿਹੜਾ ਸੱਚੇ ਦਿਲੋਂ ਵਾਹਿਗੁਰੂ ਚੱਲਿਆ ਹੈ ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀ ਹੋਣਗੀ, ਇਹ ਮੇਰਾ ਵਿਸ਼ਵਾਸ ਹੈ ਬਾਲਾ ਜੀ ਉੱਤੇ। ਬਾਲਾ ਜੀ ਕਿਰਪਾ ਨਾਲ ਮੈਂ ਆ ਰਿਹਾ, ਜਦੋਂ ਵੀ ਦਿਲ ਨਾਲ ਮੰਗਿਆ ਉਹ ਬਾਬਾ ਜੀ ਨੇ ਉਹ ਤੋਂ ਵੱਧ ਕੇ ਦਿੱਤਾ ਹੈ। ਉਹਦੇ ਘਰੇ ਕੋਈ ਕਮੀ ਨਹੀਂ ਹੈ, ਲੈਣ ਵਾਲੇ ਦੀ ਕਮੀ ਹੈ, ਦੇਣ ਵਾਲੇ ਬਾਬੇ ਦੀ ਕੋਈ ਕਮੀ ਨਹੀਂ ਹੈ। ਬਸ ਨੀ ਸੱਚੀ ਰੱਖੋ ਬਾਬਾ, ਫੁੱਲ ਭੰਡਾਰੇ ਭਰੇਗਾ ਤੁਹਾਡੇ, ਹਰ ਮਨੋਕਾਮਨਾ ਤੁਹਾਡੀ ਪੂਰੀ ਹੋਏਗੀ। ਔਰ ਮੇਰੀ ਇਹੀ ਵਾਰ ਵਾਰ ਬਾਲਾ ਜੀ ਦੀ ਕਿਰਪਾ ਬੇਨਤੀ ਹੈ ਵੀ ਸਾਰੇ ਭਗਤਾਂ ਜੋ ਵੀ ਮਨੋਕਾਮਨਾ ਹੈ ਉਹ ਸਬਦੀ ਪੂਰੀ ਕਰਨਾ। ਜੈ ਸ਼੍ਰੀ ਬਾਲਾ। ਇਹ ਸੀ ਸਾਡੇ ਵਿਪਨ ਜੀ। ਹੁਣ ਸਾਡੇ ਕਾਲੀ ਕਾਲੜਾ ਜੀ ਦੋ ਸ਼ਬਦ ਕਹਿਣਗੇ ਸਾਡੇ ਬਾਲਾ ਜੀ ਸੰਘ ਬਾਰੇ। ਜੈ ਸ਼੍ਰੀ ਬਾਲਾ ਜੀ। ਜੈ ਸ਼੍ਰੀ ਰਾਮ। ਭਗਤੋ ਬਾਬੇ ਦੀ ਅਪਾਰ ਕਿਰਪਾ, ਮੌਜਾਂ ਬਣੀਆਂ ਹਨ, ਲੰਗਰਾਂ ਦੇ ਨਜ਼ਾਰੇ ਆ, ਪੂਰੀ ਸ਼ਰਧਾ ਨਾਲ ਲੋਕ ਜਾ ਰਹੇ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਹ ਸੀ ਸਾਡੇ ਕਾਲੀ ਕਾਲੜਾ ਜੀ। ਹੁਣ ਤੁਹਾਨੂੰ ਮਿਲਾਵਾਂਗੇ ਸਾਡੇ ਲਵਲੀ ਗਰੋਵਰ ਜੀ ਨਾਲ, ਦੋ ਸ਼ਬਦ ਕਹਿਣਗੇ, ਦੱਸਣਗੇ ਬਹੁਤ ਸਾਲ ਦਾ ਐਕਸਪੀਰੀਅੰਸ ਇਹਨਾਂ ਨੂੰ ਪੈਦਲ ਆਉਣ ਦਾ, ਆਪਣੇ ਘਰ ਤੋਂ ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ 10 ਦਿਨਾਂ ਦੀ ਇਹ ਪੈਦਲ ਯਾਤਰਾ ਕਰਦੇ ਨੇ, ਕੁਛ ਸਾਨੂੰ ਦੱਸਣਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਇਹ ਜੋ ਯਾਤਰਾ ਹੈ, ਸਾਨੂੰ ਇਸ ਯਾਤਰਾ ਦਾ ਸਾਰਾ ਸਾਲ ਇੰਤਜ਼ਾਰ ਰਹਿੰਦਾ ਅਤੇ ਯਾਤਰਾ ਦਾ ਟਾਈਮ ਆਉਂਦੇ ਅਸੀਂ ਬਹੁਤ ਉਤਸ਼ਾਹਿਤ ਹੋ ਜਾਂਦੇ ਹਾਂ। ਜਦੋਂ ਅਸੀਂ ਫਾਜ਼ਿਲਕਾ ਤੋਂ ਚੱਲੇ ਹਾਂ, ਜੈਕਾਰੇ ਲਾਉਂਦੇ ਹੋਏ, ਸਾਰੇ ਭਗਤਾਂ ਵਿੱਚ ਇੰਨਾ ਕੁ ਉਤਸ਼ਾਹ ਆਉਂਦਾ ਜਿੱਦਾਂ ਕੋਈ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਅਤੇ ਜਿਹੜਾ ਭਗਤ ਇੱਕ ਵਾਰੀ ਆ ਜਾਂਦਾ ਉਹ ਹਰ ਵਾਰੀ ਜਾਣ ਦੀ ਇੱਛਾ ਰੱਖਦਾ ਅਤੇ ਬਾਬਾ ਜੀ ਉਹਦੀ ਹਰ ਮਨੋਕਾਮਨਾ ਪੂਰੀ ਕਰਦੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਇਹ ਸੀ ਸਾਡੇ ਲਵਲੀ ਗਰੋਵਰ ਜੀ। ਹੁਣ ਤੁਹਾਨੂੰ ਅਸੀਂ ਕੁਝ ਯਾਤਰੀਆਂ ਨੂੰ ਆਰਾਮ ਕਰਦੇ ਹੋਏ ਦਿਖਾਉਂਦੇ ਹਾਂ, ਜੋ ਕਿ ਰਸਤੇ ਦੇ ਵਿੱਚ ਇਹੋ ਜਿਹੀਆਂ ਥਾਵਾਂ ਮਿਲਦੀਆਂ ਨੇ ਜਿੱਥੇ ਆਨੰਦ ਪੂਰਵ ਆਰਾਮ ਕਰਨ ਦਾ ਮਜ਼ਾ ਆਉਂਦਾ ਹੈ। ਸਾਡੇ ਯਾਤਰੀ ਜੋ ਕਿ ਵਿਸ਼ਰਾਮ ਕਰ ਰਹੇ ਨੇ ਮਾਲਸੀ ਦੇ ਅੰਦਰ, ਸਾਲਾਸਰ ਤੋਂ ਸਿਰਫ 15 ਕਿਲੋਮੀਟਰ ਦੂਰ ਅਸੀਂ ਰਹਿ ਗਏ ਹਾਂ ਬਾਲਾ ਜੀ ਸਰਕਾਰ ਤੋਂ। ਬਾਲਾ ਜੀ ਸਾਡੀਆਂ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨਗੇ। ਆਈ ਉਹ ਆਸ਼ੀਰਵਾਦ ਲੈਣ ਜਾ ਰਹੇ ਹਾਂ ਅਸੀਂ ਸਾਡੇ ਅਜੇ ਜੀ ਦੋ ਸ਼ਬਦ ਕਹਿਣਗੇ ਸਾਡੇ ਸਾਲਾਸਰ ਬਾਲਾ ਜੀ ਸਰਕਾਰ ਬਾਰੇ ਔਰ ਸਾਡੇ ਸੰਘ ਬਾਰੇ। ਆਪ ਵੱਡਾ ਸੰਘ ਮੈਨੂੰ ਇੰਨਾ ਕੁ ਵਧੀਆ ਲੱਗਿਆ, ਇੰਨੇ ਕੁ ਯਾਤਰੀ ਵਧੀਆ ਲੱਗੇ, ਐਵੇਂ ਲੱਗਦੇ ਆ ਮੇਰੇ ਸਗਾ ਭਰਾ ਨੂੰ ਵੀ ਜ਼ਿਆਦਾ ਪਿਆਰ ਕੀਤਾ ਇਹਨਾਂ ਨੇ ਮੈਨੂੰ ਮੈਨੂੰ ਕਾਫੀ ਸਾਲਾਂ ਤੋਂ ਸੋਚੀ ਜਾਂਦਾ ਸੀ ਮੇਰੀ ਯਾਤਰਾ ਸ਼ੁਰੂ ਨਹੀਂ ਹੁੰਦੀ ਪਈ ਸੀ, ਬਾਬੇ ਦਾ ਆਰਡਰ ਨਹੀਂ ਹੁੰਦਾ ਪਿਆ ਸੀ। ਇਹਨਾਂ ਦਾ ਫੋਨ ਆਨ ਕਰਕੇ ਸ਼੍ਰੀ ਵਿਨੋਦ ਕੁਮਾਰ ਜੀ ਰਾਹ ਸਰਾਣੀਆਂ ਇਹਨਾਂ ਨੇ ਮੇਰੀ ਯਾਤਰਾ ਬਹੁਤ ਹੀ ਵਧੀਆ ਕਰਾਈ, ਬਹੁਤ ਹੀ ਵਧੀਆ ਕਰਵਾਉਂਦੇ ਪਏ ਹੈ, ਪੂਰਾ ਇਹਨਾਂ ਦਾ ਖਾਣ ਪੀਣ ਦਾ ਪੂਰੀ ਸੇਵਾ ਕਰਦੇ ਪਏ ਹੈ, ਗਰਮ ਪਾਣੀ ਮੈਡੀਕਲ ਸੇਵਾ ਪੂਰੀ ਸੇਵਾ ਕਰਦੇ ਪਏ ਹੈ। ਜੈ ਬਾਬੇ ਦੀ, ਜੈ ਬਾਬੇ ਦੀ। ਇਹ ਸੀ ਸਾਡੇ ਅਜੇ ਜੀ ਜੋ ਕਿ ਬੋਹਰ ਤੋਂ ਸਾਡੇ ਨਾਲ ਪੈਦਲ ਆਏ ਨੇ ਸਾਡੇ ਸਾਥੀ ਯਾਤਰੀ, ਕੁਝ ਸਾਡੇ ਬਾਲਾ ਜੀ ਸੰਘ ਬਾਰੇ ਔਰ ਬਾਲਾ ਜੀ ਸਰਕਾਰ ਬਾਰੇ ਦੱਸਣਗੇ, ਜੋ ਕਿ 10 ਦਿਨਾਂ ਦੀ ਯਾਤਰਾ ਪੂਰੀ ਕਰਕੇ ਫਾਜ਼ਿਲਕਾ ਤੋਂ ਮਾਲਸੀ ਪਹੁੰਚ ਚੁੱਕੇ ਨੇ। ਆਪਣੇ ਘਰ ਤੋਂ ਅਲੱਗ ਹੋ ਕੇ, ਆਪਣੇ ਬੱਚਿਆਂ ਤੋਂ ਅਲੱਗ ਹੋ ਕੇ ਇਹ ਯਾਤਰਾ ਕਰਦੇ ਨੇ ਔਰ ਉਹਨਾਂ ਦਾ ਅਨੁਭਵ ਕੀ ਹੈ ਇਸ ਬਾਰੇ ਦੱਸਣਗੇ। ਸਾਨੂੰ ਯਾਤਰਾ ਕਰਨ ਦੇ ਕਰਦਿਆਂ ਬਹੁਤ ਵਧੀਆ ਲੱਗਿਆ ਜੀ।
ਅਸੀਂ ਇਹੀ ਗੱਲ ਕਹਿੰਦੇ ਜੈ ਸ਼੍ਰੀ ਰਾਮ। ਸਾਡੇ ਸਾਥੀ ਦੱਸਣਗੇ ਤੁਹਾਨੂੰ ਇਹ ਯਾਤਰਾ ਬਾਰੇ ਕਿਵੇਂ ਲੱਗਿਆ, ਔਰ ਯਾਤਰਾ ਦੇ ਵਿੱਚ ਕੋਈ ਕਠਿਨਾਈਆਂ ਤਾਂ ਨਹੀਂ ਆਈਆਂ, ਔਰ ਬਾਲਾ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ, ਸਿਰਫ 15 ਕਿਲੋਮੀਟਰ ਦੂਰ ਰਹਿ ਗਏ ਹਾਂ, ਆਪਣੇ ਪਰਿਵਾਰ ਨੂੰ ਛੱਡ ਕੇ ਆਏ ਹਾਂ, 10 ਦਿਨ ਹੋ ਗਏ ਆਪਣੇ ਪਰਿਵਾਰ ਤੋਂ ਅੱਜ ਆ ਕੇ ਇੱਥੇ ਦਰਸ਼ਨ ਕਰਨ ਆਏ ਹਾਂ, ਤੁਹਾਨੂੰ ਕੀ ਅਨੁਭਵ ਹੈ? ਸਾਨੂੰ ਬਹੁਤ ਵਧੀਆ ਲੱਗਿਆ ਪੈਦਲ ਚੱਲੇ ਤਾਂ। ਜੈ ਸ਼੍ਰੀ ਰਾਮ। ਸਾਡੇ ਗੁਪਤਾ ਜੀ, ਸਾਡੇ ਭਾਈ ਸਾਹਿਬ ਤੁਹਾਨੂੰ ਦੱਸਣਗੇ, ਕਾਂਸਲ ਜੀ ਦੋ ਸ਼ਬਦ ਕਹਿਣਗੇ। ਜੈ ਬਾਬੇ ਜੀ। ਜਦੋਂ ਫਾਜ਼ਿਲਕਾ ਤੋਂ ਤੁਰੀ ਤਾਂ ਪੂਰਾ ਜੋਸ਼ ਹੁੰਦਾ, ਜਦੋਂ ਰਾਵਣ ਸਰ ਪੱਲੂ ਆਉਂਦਾ ਕਹਿੰਦੇ ਕੀ ਪੰਗਾ ਲੈ ਲਿਆ, ਅਤੇ ਜਦੋਂ ਰਤਨਗੜ੍ਹ ਵਾਪਸ ਪਹੁੰਚ ਜਾਂਦਾ ਕਹਿੰਦਾ ਲੈ ਬਾਬਾ ਦੁਆਰਾ ਫਿਰ ਬੁਲਾਈ। ਜੈ ਬਾਬੇ ਜੀ। ਇਹ ਸੀ ਸਾਡੇ ਕਾਂਸਲ ਜੀ ਅਤੇ ਸਾਡੇ ਸੰਗੀਤ ਗੁਪਤਾ ਜੀ, ਕੁਝ ਦੋ ਸ਼ਬਦ ਕਹਿਣਗੇ ਸਾਡੇ ਸੰਘ ਬਾਰੇ ਔਰ ਬਾਲਾ ਜੀ ਦੇ ਬਾਰੇ। ਸਿਰਫ 15 ਕਿਲੋਮੀਟਰ ਦੂਰ ਰਹਿ ਗਏ ਬਾਲਾ ਜੀ ਸਰਕਾਰ ਤੋਂ। ਜੈ ਸ਼੍ਰੀ ਬਾਲਾ ਜੀ। ਮੈਂ ਜੋ ਕੱਲ੍ਹ ਦਾ ਦਰਦ ਹੈ ਉਹ ਬਿਆਨ ਕਰ ਰਿਹਾ ਹਾਂ ਕਿ ਜਦੋਂ ਅਸੀਂ ਕੱਲ੍ਹ ਦੁਜਾ ਚੜ੍ਹਾਵਾਂਗੇ ਤਾਂ ਅਸੀਂ ਘਰ ਵਾਪਸ ਕਿਵੇਂ ਜਾਵਾਂਗੇ? ਬਸ ਇਸ ਤੋਂ ਜ਼ਿਆਦਾ ਮੈਂ ਕੁਛ ਨਹੀਂ ਕਹਿ ਸਕਦਾ। ਇਹੋ ਜਿਹਾ ਮਾਹੌਲ ਹੁੰਦਾ, ਇਸ ਤਰ੍ਹਾਂ ਲੱਗਦਾ ਜਿਵੇਂ 125 ਮੈਂਬਰਾਂ ਦਾ ਪਰਿਵਾਰ ਪਿਛੜ ਰਿਹਾ ਹੈ। ਇੰਨਾ ਦਰਦ ਹੁੰਦਾ ਹੈ ਉਸ ਵੇਲੇ, ਹਰੇਕ ਦੇ ਅੱਥਰੂ ਵਗਦੇ ਹੁੰਦੇ ਨੇ, ਹਰੇਕ ਦੀ ਅੱਖਾਂ ਦੇ ਵਿੱਚ ਨੀਂਦ ਹੁੰਦਾ ਹੈ, ਅਤੇ ਉਹ ਮਾਹੌਲ ਨੂੰ ਯਾਦ ਕਰ ਕਰਕੇ ਕਿ ਬਾਬਾ ਅਸੀਂ ਸਾਡੇ ਪਰਿਵਾਰ ਨੂੰ ਛੱਡ ਕੇ ਕਿਵੇਂ ਜਾਵਾਂਗੇ। ਇਹੀ ਹੈ ਜੈ ਸ਼੍ਰੀ ਬਾਲਾ ਜੀ। ਜੋ ਵੀ ਜਿਸ ਮਨੋਕਾਮਨਾ ਨਾਲ ਆਇਆ ਹੈ, ਬਾਲਾ ਜੀ ਉਸਦੀ ਮਨੋਕਾਮਨਾ ਪੂਰੀ ਕਰੇ, ਸਭ ਦੀਆਂ ਚੋਲੀਆਂ ਭਰੇ, ਦੁੱਖ ਤਕਲੀਫ ਦਾ ਯਾਤਰਾ ਵਿੱਚ ਸਭ ਕੁਛ ਬਾਬੇ ਦੀ ਦੇਣੀ ਹੈ। ਜੈ ਸ਼੍ਰੀ ਬਾਲਾ ਜੀ। ਇਹ ਸੀ ਸਾਡੇ ਸੰਗੀਤ ਗੁਪਤਾ ਜੀ, ਜੋ ਕਿ ਦੱਸ ਰਹੇ ਸੀ ਕਿ ਕੱਲ੍ਹ ਧਵਜਾ ਚੜ੍ਹਾਉਣ ਤੋਂ ਬਾਅਦ ਜੋ ਉਹ ਬਿਆਨ ਨਹੀਂ ਕਰ ਸਕਦੇ ਕਿ ਉਹ ਬਾਲਾ ਜੀ ਤੋਂ, ਬਾਲਾ ਜੀ ਨੂੰ ਬਾਜਲਾ ਜੀ ਆਸ਼ੀਰਵਾਦ ਪ੍ਰਾਪਤ ਕਰਕੇ ਘਰੇ ਜਾਣਗੇ, ਲੇਕਿਨ ਮਨ 'ਚ ਕੁਝ ਨਾ ਕੁਝ ਗੱਲਾਂ ਰਹਿ ਜਾਂਦੀਆਂ ਨੇ। 125 ਯਾਤਰੀਆਂ ਨਾਲ ਪਰਿਵਾਰ ਵਾਂਗੂ ਰਹਿ ਕੇ ਬਾਅਦ 'ਚ ਉਹਨਾਂ ਨਾਲ ਅੱਡ ਹੋਣਾ ਬਹੁਤ ਮਹਿਸੂਸ ਹੁੰਦਾ ਹੈ। ਤੁਹਾਡੇ ਨਾਲ ਮਿਲਾਉਂਦੇ ਸਾਡੇ ਅਨੂ ਕਵਾਤੜਾ ਜੀ, ਜੋ ਕਿ ਸਾਡੇ ਸਿੱਧ ਸ਼੍ਰੀ ਹਨੂੰਮਾਨ ਮੰਦਿਰ ਜੀ ਦੇ ਮੈਂਬਰ ਵੀ ਹਨ, ਸਾਡੇ ਸੈਕਟਰੀ ਵੀ ਹਨ, ਜਿਨ੍ਹਾਂ ਨੂੰ ਮੈਂ 2 ਵਾਰੀ ਪ੍ਰਧਾਨ ਵੀ ਕਹਿ ਚੁੱਕਿਆ। ਬਾਬਾ ਜੀ ਇਹਨਾਂ ਨੂੰ ਪ੍ਰਧਾਨ ਵੀ ਬਣਾਉਣ, ਕਿਉਂਕਿ ਬਹੁਤ ਲਗਨ ਨਾਲ ਸੇਵਾ ਕਰਦੇ ਨੇ ਸਾਡੇ ਅਨੂ ਕਵਾਤੜਾ ਜੀ। ਜੈ ਸ਼੍ਰੀ ਰਾਮ। ਜੈ ਸ਼੍ਰੀ ਬਾਲਾ ਜੀ। ਸਾਰੇ ਸੰਘ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ। ਬਾਬੇ ਦੇ ਅਸੀਂ ਬਹੁਤ ਨੇੜੇ ਪਹੁੰਚ ਗਏ ਹਾਂ ਜੀ, ਅਤੇ ਸਾਰਾ ਸੰਘ ਐਵੇਂ ਹੀ ਪਰਿਵਾਰ ਦੇ ਨਾਲ ਤਰਾ ਬਣ ਕੇ ਚੱਲਦਾ ਰਹੇ ਜੀ। ਇਹੀ ਬਾਬਾ ਦੇ ਅੱਗੇ ਸਾਡੀ ਪ੍ਰਾਰਥਨਾ ਜੀ। ਜੈ ਸ਼੍ਰੀ ਰਾਮ। ਜੈ ਸ਼੍ਰੀ ਕਾਲ। ਸਾਡੇ ਮਹਿੰਦਰ ਜੀ ਦੋ ਸ਼ਬਦ ਕਹਿਣਗੇ, ਸਾਡੇ ਡਾਕਟਰ ਸਾਹਿਬ ਡਾਕਟਰ ਮਹਿੰਦਰ ਰਿਨਵਾ ਜੀ ਕਹਿੰਦੇ ਅਸੀਂ ਤਾਂ, ਇਹ ਸਾਡੇ ਡਾਕਟਰ ਮਹਿੰਦਰ ਰਿਨਵਾ ਜੀ ਵਾਂਗੂ ਲੱਗਦੇ ਨੇ, ਦੋ ਸ਼ਬਦ ਕਹਿਣਗੇ। ਬਹੁਤ ਅੱਛੀ ਯਾਤਰਾ ਚੱਲੀ ਜੀ, ਸਾਰੀ ਸੰਗਤ ਬਹੁਤ ਖੁਸ਼ ਹੈ, ਬਹੁਤ ਆਨੰਦ ਆਇਆ। ਬਾਬੇ ਜੀ ਸਾਰਿਆਂ ਦੀ ਕਿਰਪਾ ਪਰਮਪਾਰ ਕਿਰਪਾ ਬਣੀ। ਜੈ ਸ਼੍ਰੀ ਬਾਲ। ਇਹ ਸੀ ਸਾਡੇ ਡਾਕਟਰ ਸਾਹਿਬ, ਹੁਣ ਸਾਡੇ ਸੁਨੀਲ ਜੀ ਅਤੇ ਸਾਡੇ ਸ਼ਾਮ ਲਾਲ ਅੰਕਲ ਜੀ ਦੋ ਸ਼ਬਦ ਕਹਿਣਗੇ, ਜੋ ਕਿ ਸਾਲਾਸਰ ਤੋਂ 15 ਕਿਲੋਮੀਟਰ ਦੂਰ ਅਸੀਂ ਰਹਿ ਗਏ ਹਾਂ। ਅੱਜ ਇਹ ਯਾਤਰਾ ਕਾ ਆਖਰੀ ਪੜਾਵ ਹੈ ਔਰ ਬਾਲਾ ਜੀ ਕੇ ਨਜ਼ਦੀਕ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਸਭੀ ਯਾਤਰੀ ਬਹੁਤ ਹੀ ਹਰਸ਼ ਕੇ ਸਾਥ ਬਾਲਾ ਜੀ ਕਾ ਜੈ ਜੈ ਕਾਨ ਜੈਕਾਰਾ ਲਗਾਤੇ ਹੋਏ ਜਾ ਰਹੇ ਹਾਂ। ਇਸ ਲਈ ਮੈਂ ਸਭੀ ਯਾਤਰੀ ਪੈਦਲ ਯਾਤਰੀਓਂ ਕੋ ਹਾਰਦਿਕ ਅਭਿਨੰਦਨ ਕਰਤਾ ਹੂੰ ਔਰ ਉਨਕਾ ਧੰਨਵਾਦ ਕਰਤਾ ਹੂੰ ਔਰ ਸਭੀ ਰਲ ਮਿਲ ਕੇ ਰਹੇ, ਯਹੀ ਮੇਰੀ ਮਨੋਕਾਮਨਾ ਹੈ। ਸਾਡੇ ਸੁਨੀਲ ਜੀ ਦੋ ਸ਼ਬਦ ਕਹਿਣਗੇ। ਜੈ ਸ਼੍ਰੀ ਬਾਲਾ ਜੀ। ਜੈ ਸ਼੍ਰੀ ਰਾਮ। ਭਗਤੋ ਮੈਂ ਤਾਂ ਇੱਕ ਹੀ ਗੱਲ ਕਹਿਣਾ ਚਾਹੁੰਦਾ ਜੀ, ਮੇਰਾ ਨਾ ਮੈਂ ਜਦੋਂ ਚੱਲਿਆ ਸੀ ਫਾਜ਼ਿਲਕਾ ਤੋਂ ਇਹੀ ਸੋਚ ਕੇ ਚੱਲਿਆ ਸੀ, ਮੈਂ ਕਿਹਾ ਬਾਬਾ ਜੀ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਮੈਨੂੰ ਬਹੁਤ ਤਕਲੀਫ ਸੀ, ਲੇਕਿਨ ਅੱਜ ਮੈਂ ਪੜਾਅ ਤੇ ਪਹੁੰਚ ਗਿਆ, ਦੁੱਖ ਤਕਲੀਫ ਸਭ ਦੂਰ ਹੋ ਗਏ ਨੇ ਮੇਰੇ ਜੀ, ਔਰ ਮੈਂ ਹਰ ਸਾਲ ਇਸ ਤਰ੍ਹਾਂ ਹੀ ਆਵਾਂ, ਬਾਬਾ ਮੈਨੂੰ ਇਸ ਤਰ੍ਹਾਂ ਹੀ ਬੁਲਾਵੇ, ਜਦ ਤੱਕ ਸਾਹ ਚੱਲਣਗੇ ਮੇਰੇ ਉਦ ਤੱਕ ਮੈਂ ਐਵੇਂ ਹੀ ਆਵਾਂਗਾ, ਜਦ ਤੱਕ ਬਾਬਾ ਨਾਲ ਲੈ ਕੇ ਖਿੱਚੇਗਾ ਮੈਨੂੰ ਐਵੇਂ ਸਾਲਾ ਸਾਰ ਆਵਾਂਗਾ, ਔਰ ਸੰਜੇ ਭਰਾ ਜੀ ਨਾਲ ਐਵੇਂ ਨਾਲ ਸਾਥ ਬਣਿਆ ਰਹੇ, ਸਾਰੇ ਸੰਗਤ ਨਾਲ ਸਾਥ ਬਣਿਆ ਰਹੇ ਮੇਰਾ ਜੀ, ਐਵੇਂ ਹਰ ਸਾਲ ਖੇਡਦੇ ਆਈਏ ਜੀ ਅਸੀਂ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਇਹ ਸੀ ਸਾਡੇ ਸੁਨੀਲ ਜੀ, ਵੀਡੀਓ ਰਿਕਾਰਡਿੰਗ, ਸਾਡੇ ਰਾਘਵ ਜੀ ਅਤੇ ਸਾਡੇ ਛਾਬੜਾ ਜੀ ਕੁਝ ਦੋ ਸ਼ਬਦ ਕਹਿਣਗੇ। ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਬਾਲਾ ਜੀ। ਇਹ ਮੇਰੇ ਜੀਵਨ ਦਾ ਪਹਿਲਾ ਅਨੁਭਵ ਹੈ ਸਾਲਾ ਸਰ ਪੈਦਲ ਯਾਤਰਾ ਦਾ, ਜੋ ਕਿ ਬਹੁਤ ਹੀ ਆਨੰਦ ਆ ਰਿਹਾ, ਬਾਬਾ ਜੀ ਦੇ ਬਹੁਤ ਕਰੀਬ ਆ ਗਏ ਆ। ਜੈ ਸ਼੍ਰੀ ਬਾਲਾ ਜੀ। ਇਹ ਸੀ ਸਾਡੇ ਰਾਘਵ ਸਚਦੇਵਾ ਜੀ ਅਤੇ ਸਾਡੇ ਛਾਬੜਾ ਜੀ, ਸਿਰਫ ਜੈ ਸ਼੍ਰੀ ਰਾਮ। ਜੈ ਸ਼੍ਰੀ ਬਾਲਾ। ਜੈ ਸ਼੍ਰੀ ਬਾਲਾ ਜੀ। ਇਹਨਾਂ ਕਹਿੰਦੇ ਹੋਏ
ਹੁਣ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਸਾਡੇ ਇਸ਼ਾਂਤ ਬਾਗਲਾ ਜੀ ਜੋ ਕਿ ਪਹਿਲੀ ਵਾਰ ਸਾਡੇ ਨਾਲ ਆਏ ਨੇ, ਬਹੁਤ ਬਹੁਤ ਮਿਹਨਤ ਕਰਕੇ ਇੱਥੇ ਆਏ ਨੇ। ਕੁਛ ਦੁੱਖ ਤਕਲੀਫਾਂ ਜ਼ਰੂਰ ਹੁੰਦੀਆਂ ਨੇ ਰਸਤੇ ਦੇ ਵਿੱਚ, ਲੇਕਿਨ ਇਹਨਾਂ ਦੇ ਬਾਲਾ ਜੀ ਦੀ ਬਹੁਤ ਕਿਰਪਾ ਬਣੀ ਰਹੀ ਹੈ। ਇਹ ਸਾਰਾ ਕੁਝ ਭੁੱਲ ਕੇ ਇਹਨਾਂ ਨੂੰ ਇੱਕੋ ਗੱਲ ਯਾਦ ਸੀ ਕਿ ਮੈਂ ਸਾਲਾਸਰ ਸਰਕਾਰ ਦੇ ਦਰਸ਼ਨ ਕਰਨੇ ਨੇ, ਬਾਲਾ ਜੀ ਦੇ ਦਰਸ਼ਨ ਕਰਨੇ ਨੇ। ਔਰ ਇਹ ਪਹੁੰਚ ਗਏ ਨੇ ਸਿਰਫ 15 ਕਿਲੋਮੀਟਰ ਦੂਰ ਮਾਨਸੀ ਦੇ ਵਿੱਚ, ਬਾਲਾ ਜੀ ਦੇ ਨੇੜੇ। ਮਿਲਾਨੇ ਆ ਤੁਹਾਨੂੰ ਸਾਡੇ ਇਸ਼ਾਂਤ ਬਾਗਲਾ ਜੀ ਨਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਪਹਿਲੀ ਯਾਤਰਾ, ਬੜਾ ਆਨੰਦ ਆਇਆ ਇਸ ਯਾਤਰਾ ਤੇ। ਜੇ ਬਾਬਾ ਦੁਆਰਾ ਬੁਲਾਏਗਾ ਤਾਂ ਜ਼ਰੂਰ ਆਵਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਡੇ ਬਾਗਲਾ ਜੀ ਹੁਣ ਦੀ ਮੈਂ ਪਿਛਲੇ 14ਵੀਂ ਮੇਰੀ ਯਾਤਰਾ ਹੈ ਇਸ ਸੰਘ ਦੇ ਵਿੱਚ। ਯਾਤਰਾ ਕਰਨ ਦੇ ਬਾਅਦ ਹੋਰ ਸੰਘ ਦੀ ਯਾਦਾਸ਼ਤ ਹੀ ਨਹੀਂ ਆਉਂਦੀ। ਇਹ ਸਾਰਾ ਸਾਲ ਬਾਕੀ ਬਾਬੇ ਦਾ ਗੁਣਗਾਨ ਕਰਦੇ ਰਹਿੰਦੇ ਹਾਂ। ਜੈ ਬਾਬੇ ਦੀ। ਮੈਨੂੰ ਇਹ ਯਾਤਰਾ ਬਹੁਤ ਹੀ ਵਧੀਆ ਲੱਗਦੀ। ਮੈਂ ਕਹਿੰਦਾ ਜੀ ਜਲਦੀ ਜਲਦੀ ਮਾਰਚ ਆਵੇ ਅਤੇ ਅਸੀਂ ਦੁਬਾਰਾ ਯਾਤਰਾ ਸ਼ੁਰੂ ਕਰੀਏ।